सत श्री अकाल दोस्तों, तुहाडा सारयां दा एक बार फिर तो आई न्यूज़ पंजाब दीआं खबरां विच स्वागत है। तुसी इत्थे हर खबर एक एक करके विस्तार विच जाणोगे, पर उस तो पहला तुहानू सब नू एक बेनती है कि इस वीडियो नू लाइक करो अते पूरा जरूर देखो। आओ जानदे हां अज दी पहली वड्डी खबर। कोरोना दौरान 1.5 करोड़ तो वध कर्मचारियों नू मोदी सरकार दा वड्डा तोहफा। जी हां दोस्तों, तुहानू दस दईए कि अजिहे समय जदों देश कोरोना महामारी दे अधीन है, केंद्र दे अधीन कम करन वाले 1.5 करोड़ तो वध कामियां दा वेरीएबल महंगाई भत्ता 105 रुपए तो वधा के 210 रुपए महीना कीता गया है। इस दा ऐलान शुक्रवार नू किरत ते रुजगार मंत्रालय ने कीता। इह सिर्फ 1 अप्रैल 2021 तो लागू होवेगा। इस दे कारण केंद्री खेत्र दे कर्मचारियों की घट्टो घट तनखा विच भी वाधा कीता जाएगा। यह केंद्र सरकार, रेलवे प्रशासन, खाना तेल खेत्र, प्रमुख पोर्टा जां होर केंद्र सरकार दीआं संस्थावां ते लागू होएगा। यह दरां इकरारनामे जां आम कर्मचारियों लई बराबर लागू होणगीआं। न्यूज एजेंसी PTI नाल गलबात करदिआं मुख लेबर कमिश्नर केंद्री DPS नेगी ने कहा, केंद्री सैक्टर विच कम करदे कर्मचारियों लई महंगाई भत्ता 105 रुपए तो वधा के 210 रुपए प्रति महीना कीता गया है। चंडीगढ़ विच नहीं मिलेगी अजे राहत, इस हफ्ते भी वीकेंड कोरोना कर्फ्यू लागू। जी हां दोस्तों, तुहानू दस दईए कि चंडीगढ़ विच कोरोना वायरस महामारी दे प्रभावां दे मद्देनजर प्रशासन ने वीकेंड कर्फ्यू लगाउण दा फैसला कीता है। कर्फ्यू शनिवार 22 मई तो सोमवार 24 मई तो सवेरे 5 बजे तक लागू रहेगा। इस संबंधी गाइडलाइन भी शुक्रवार नू जारी कीती गई है। इस मुताबिक दुध, सब्जियां, करियाने वर्गियां जरूरी ਸੇਵਾਵਾਂ ਨਾਲ ਜੁੜੀਆਂ ਦੁਕਾਨਾਂ ਨੂੰ ਸਿਰਫ ਘਰ ਦੀ ਸਪੁਰਦਗੀ ਲਈ ਖੋਲੀਆਂ ਜਾ ਸਕਦੀਆਂ ਹਨ। ਦੁਕਾਨਾਂ ਖੁੱਲਣ ਦਾ ਸਮਾਂ ਸਿਰਫ ਦੁਪਹਿਰ 2 ਵਜੇ ਤੱਕ ਦਿੱਤਾ ਜਾਵੇਗਾ। ਨਿਰਮਾਣ ਖੇਤਰ ਨਾਲ ਜੁੜੀਆਂ ਫੈਕਟਰੀਆਂ ਖੋਲਣ ਦੀ ਇਜਾਜ਼ਤ ਦਿੱਤੀ ਗਈ ਹੈ। ਇਸ ਵਿੱਚ ਉਸਾਰੀ ਇਕਾਈਆਂ ਦੇ ਕਰਮਚਾਰੀਆਂ ਜਾਂ ਕਰਮਚਾਰੀਆਂ ਦੀ ਆਵਾਜਾਈ ਅਤੇ ਉਹਨਾਂ ਨੂੰ ਲੈ ਜਾਣ ਵਾਲੇ ਵਾਹਨਾਂ ਨੂੰ ਜਾਣ ਦਿੱਤਾ ਜਾਵੇਗਾ। ਇਸੇ ਤਰ੍ਹਾਂ ਜ਼ਰੂਰੀ ਅਤੇ ਗੈਰ ਜ਼ਰੂਰੀ ਚੀਜ਼ਾਂ ਦੀ ਅੰਤਰ ਰਾਜ ਗਤੀਵਿਧੀਆਂ ਤੇ ਕੋਈ ਪਾਬੰਦੀ ਨਹੀਂ ਹੋਵੇਗੀ। ਦਿਸ਼ਾ ਨਿਰਦੇਸ਼ਾਂ ਮੁਤਾਬਿਕ ਸਮੂਹ ਪੁਲਿਸ, ਫਾਇਰ ਵਿਭਾਗ, ਮੀਡੀਆ ਅਤੇ COVID-19 ਨਾਲ ਸੰਬੰਧਿਤ ਡਿਊਟੀਆਂ ਤੇ ਸਰਕਾਰੀ ਮਸ਼ੀਨਰੀ ਨੂੰ ਕਰਫਿਊ ਤੋਂ ਛੋਟ ਦਿੱਤੀ ਜਾਵੇਗੀ। ਕੋਰੋਨਾ ਖਿਲਾਫ ਜੰਗ ਵਿੱਚ ਕੇਂਦਰ ਦਾ ਨਵਾਂ ਪਲਾਨ। ਯੰਗ ਵਾਰੀਅਰ ਮੁਹਿੰਮ ਤਹਿਤ ਜੁੜਨਗੇ 50 ਲੱਖ ਨੌਜਵਾਨ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੋਰੋਨਾ ਮਹਾਮਾਰੀ ਖਿਲਾਫ ਕੇਂਦਰ ਸਰਕਾਰ ਨੇ ਇੱਕ ਨਵਾਂ ਪਲਾਨ ਤਿਆਰ ਕੀਤਾ ਹੈ, ਜਿਸ ਦੇ ਲਈ ਦੇਸ਼ ਦੇ ਨੌਜਵਾਨ ਵਰਗ ਨੂੰ ਅੱਗੇ ਲੈ ਕੇ ਆਵੇਗੀ। ਇਸੇ ਲੜੀ ਵਿੱਚ ਸਰਕਾਰ ਦੇ ਖੇਡ, ਯੁਵਾ ਮੰਤਰਾਲਾ ਅਤੇ ਸਿੱਖਿਆ ਮੰਤਰਾਲਾ ਨੇ ਮੇਕ ਯੋਜਨਾ ਬਣਾਈ ਹੈ, ਜਿਸ ਦੇ ਅਧੀਨ ਦੇਸ਼ ਦੇ ਸਭ ਤੋਂ ਵੱਡੇ ਸਿੱਖਿਆ ਬੋਰਡ, ਸੈਂਟਰਲ ਬੋਰਡ ਆਫ ਸੈਕੰਡਰੀ ਐਜੂਕੇਸ਼ਨ ਨੇ ਯੰਗ ਵਾਰੀਅਰ ਮੁਹਿੰਮ ਲਾਂਚ ਕੀਤੀ ਹੈ। CBSE ਨੇ ਕੋਰੋਨਾ ਵਾਇਰਸ ਮਹਾਮਾਰੀ ਖਿਲਾਫ ਯੂਨੀਸੈਫ ਦੇ ਨਾਲ ਮਿਲ ਕੇ ਯੰਗ ਵਾਰੀਅਰ ਮੁਹਿੰਮ ਲਾਂਚ ਕੀਤੀ। ਕੋਰੋਨਾ ਵਾਇਰਸ ਨਾਲ ਮੁਕਾਬਲਾ ਕਰਨ ਲਈ 50 ਲੱਖ ਨੌਜਵਾਨਾਂ ਨੂੰ ਦੇਸ਼ ਪੱਧਰੀ ਮੁਹਿੰਮ ਵਿੱਚ ਜੋੜਿਆ ਜਾਵੇਗਾ। CBSE ਨੇ ਸਕੂਲਾਂ ਦੇ ਮੁਖੀਆਂ ਨੂੰ ਇਹ ਮੁਹਿੰਮ ਵਿੱਚ ਨੌਜਵਾਨਾਂ ਦੀ ਹਿੱਸੇਦਾਰੀ ਨੂੰ ਉਤਸ਼ਾਹਿਤ ਕਰਨ ਦੀ ਬੇਨਤੀ ਕੀਤੀ ਹੈ। ਯੰਗ ਵਾਰੀਅਰ ਮੁਹਿੰਮ ਦਾ ਆਯੋਜਨ CBSE, ਯੁਵਾ ਮਾਮਲੇ ਅਤੇ ਖੇਡ ਮੰਤਰਾਲਾ, ਸਿਹਤ ਅਤੇ ਪਰਿਵਾਰ ਭਲਾਈ ਮੰਤਰਾਲਾ ਅਤੇ ਯੁਵਾ ਯੂਨੀਸੈਫ ਅਤੇ 950 ਹਿੱਸੇਦਾਰਾਂ ਦੇ ਨਾਲ ਇੱਕ ਬਹੁਹਿੱਤਧਾਰੀ ਸੰਘ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਹੈ। PSEB 24 मई नू ऐलानेगा 5वीं दा नतीजा। जी हां दोस्तों, तुहानू दस दईए कि पंजाब स्कूल सिक्ख्या बोर्ड वल्लों विद्यक साल 2020-21 दे लई 5वीं क्लास दा नतीजा 24 मई नू बाद दोपहर 2:30 बजे बोर्ड दे चेयरमैन वल्लों वर्चुअल मीटिंग जरिए ऐलान दिता जावेगा। इस वर्चुअल मीटिंग दे लई लॉगिन ID, मीटिंग ID अते इस नू पासपोर्ट बाद विच जारी किते जाणगे। याद रहे कि 5वीं क्लास दी परीक्षा कोरोना महामारी कारण ਨਹੀਂ ਰੱਦ ਕਰਨੀ ਪਈ ਸੀ, ਜਦੋਂ ਕਿ ਜ਼ਿਆਦਾਤਰ ਵਿਸ਼ਿਆਂ ਦੀ ਪ੍ਰੀਖਿਆ ਹੋ ਚੁੱਕੀ ਸੀ, ਜਿਸ ਦੇ ਆਧਾਰ ਤੇ ਹੀ ਇਹ ਨਤੀਜੇ ਐਲਾਨੇ ਜਾਣਗੇ।
लॉकडाउन दौरान घरां विच बैठे विद्यार्थियों लई अहम खबर। पंजाब सरकार ने कीता वड्डा ऐलान। जी हां दोस्तों, तुहानू दस दईए कि पंजाब दे स्कूल सिक्ख्या मंत्री विजय इंदर सिंगला ने दस्सिया कि अकादमिक सैशन 2021-22 लई सरकारी स्कूलां दे लगभग 13,48,632 विद्यार्थियों नू उन्हां दे घरां विच ही मुफ्त वर्दियां उपलब्ध करवाईयां जाणगियां। इस संबंधी सिक्ख्या विभाग वल्लों 80.92 करोड़ रुपए की ग्रांट जारी की गई है। कैबिनेट मंत्री ने कहा कि लोड़ींदी ग्रांट जारी करने उपरांत सारे जिला सिक्ख्या अधिकारियों वर्दियों के ढुकमे प्रबंध करने विस्थारित निर्देश भी जारी कर दिए गए हैं। विद्यार्थियों वर्दियों की वंड दौरान कोविड प्रोटोकॉल की इन बिन पालना करने भी कहा गया है। उन्होंने कहा कि वर्दियों की खरीद लई यह फंड जिला पद्धर तो सीधे स्कूल प्रबंधन कमेटियां के खाते विच पाए जाणगे। सिंगला ने कहा कि कैप्टन अमरिंदर सिंह की अगवाई वाली सूबा सरकार विद्यार्थियों की सुरक्षा नूं यकीनी बनाउण लई लगातार सावधानियां वरत रही है। हुणे-हुणे पंजाब विच एथे बदलिया करफ्यू दा समा। हुण एने तो एने वजे तक ही खुलणगियां दुकानां। जी हां दोस्तों, तुहानू दस दईए कि लुधियाणा विच करफ्यू नूं लै के नवे हुकम जारी किते गए हन। इन्हां हुकमां मुताबिक जिले विच लाए जाण वाले करफ्यू दा समा बदल दित्ता गया। नवे हुकमां मुताबिक 24 मई तो हर सोमवार तो शुक्रवार तक रोजाना करफ्यू हुण दोपहर 1 बजे लाया जावेगा। इस दौरान सारियां दुकानां, सारे निजी दफ्तर अते सारे निजी ਅਦਾਰਿਆਂ ਨੂੰ ਸਵੇਰੇ 5 ਵਜੇ ਤੋਂ ਦੁਪਹਿਰ 1 ਵਜੇ ਤੱਕ ਕਰਫਿਊ ਤੋਂ ਛੋਟ ਹੋਵੇਗੀ। ਕੈਫੇ ਕਾਫੀ ਦੀਆਂ ਦੁਕਾਨਾਂ, ਫਾਸਟ ਫੂਡ ਆਊਟਲੈਟ, ਢਾਬਾ, ਬੇਕਰੀ, ਹਲਵਾਈ ਵਗੈਰਾ ਵਿੱਚ ਬੈਠ ਕੇ ਖਾਣ ਦੀ ਮਨਾਹੀ ਹੋਵੇਗੀ। ਖਰੀਦ ਕੇ ਸਮਾਨ ਲਿਜਾਣ ਦੀ ਮਨਜ਼ੂਰੀ ਉਪਰੋਕਤ ਸਮੇਂ ਮੁਤਾਬਿਕ 1 ਵਜੇ ਤੱਕ ਹੋਵੇਗੀ। ਪੱਕੇ ਹੋਏ ਭੋਜਨ ਦੀ ਹੋਮ ਡਿਲੀਵਰੀ ਰਾਤ 8 ਵਜੇ ਤੱਕ ਕੀਤੀ ਜਾ ਸਕਦੀ ਹੈ। ਰਾਤ 8 ਵਜੇ ਤੋਂ 5 ਵਜੇ ਤੱਕ ਹੋਮ ਡਿਲੀਵਰੀ ਨਹੀਂ ਹੋਵੇਗੀ। ਇਸ ਤੋਂ ਇਲਾਵਾ ਈ ਕਮਰਸ ਕੰਪਨੀਆਂ, ਕੋਰੀਅਰ ਕੰਪਨੀਆਂ ਅਤੇ ਡਾਕ ਵਿਭਾਗ ਨੂੰ ਰਾਤ 8 ਵਜੇ ਤੱਕ ਘਰੋ ਘਰੀ ਪਾਰਸਲ ਆਦਿ ਦੀ ਵੰਡ ਕਰਨ ਦੀ ਮਨਜ਼ੂਰੀ ਹੋਵੇਗੀ। ਆਨਲਾਈਨ ਪੜ੍ਹਾਈ ਸੰਬੰਧੀ ਪੇਰੈਂਟਸ ਨੂੰ ਜਾਗਰੂਕ ਕਰੇਗੀ ਸਿੱਖਿਆ ਵਿਭਾਗ ਦੀ ਇਹ ਮੁਹਿੰਮ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਪ੍ਰੀ ਪ੍ਰਾਇਮਰੀ ਤੋਂ ਲੈ ਕੇ 5ਵੀਂ ਕਲਾਸ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਦੀ ਕੋਵਿਡ ਸਮੇਂ ਦੌਰਾਨ ਪੜ੍ਹਾਈ ਜਾਰੀ ਰੱਖਣ ਲਈ ਟੀਵੀ ਸਲਾਈਡਸ, ਆਨਲਾਈਨ ਵੀਡੀਓ ਕਾਲ ਆਦਿ ਜ਼ਰੀਏ ਵੱਖ ਵੱਖ ਯਤਨ ਕੀਤੇ ਜਾ ਰਹੇ ਹਨ। ਇਹਨਾਂ ਯਤਨਾਂ ਅਤੇ ਪੜ੍ਹਾਈ ਲਈ ਉਪਲਬਧ ਸੰਸਾਧਨਾਂ ਦੇ ਸੰਬੰਧ ਵਿੱਚ ਮਾਪਿਆਂ ਨੂੰ ਜਾਣੂ ਕਰਵਾਉਣ ਅਤੇ ਵਿਦਿਆਰਥੀਆਂ ਦੀ ਬਿਹਤਰ ਪੜ੍ਹਾਈ ਲਈ ਅਧਿਆਪਕਾਂ ਦਾ ਵਿਭਾਗਾਂ ਨਾਲ ਤਾਲਮੇਲ ਹੋਣਾ ਬਹੁਤ ਜ਼ਰੂਰੀ ਹੈ। ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਡਾਇਰੈਕਟਰ SCERT ਪੰਜਾਬ ਵੱਲੋਂ 24 ਤੋਂ 31 ਮਈ ਤੱਕ ਫੋਨ ਕਾਲ ਜ਼ਰੀਏ ਮਾਪੇ ਅਧਿਆਪਕ ਸੰਪਰਕ ਮੁਹਿੰਮ ਸ਼ੁਰੂ ਕਰਨ ਲਈ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹਨ। ਇਸ ਸੰਬੰਧੀ ਮਹਿਕਮੇ ਵੱਲੋਂ ਏਜੰਡਾ ਵੀ ਜਾਰੀ ਕੀਤਾ ਗਿਆ ਹੈ। ਕੋਵਿਡ-19 ਸੰਬੰਧੀ ਜਾਰੀ ਦਿਸ਼ਾ ਨਿਰਦੇਸ਼ਾਂ ਅਤੇ ਬੱਚਿਆਂ ਦੀ ਸਿਹਤ ਸੰਬੰਧੀ ਗੱਲਬਾਤ ਕਰਨ ਲਈ ਵੀ ਕਿਹਾ ਗਿਆ। ਟੀਵੀ ਤੇ ਚੱਲ ਰਹੀਆਂ ਕਲਾਸਾਂ ਦੇ ਸ਼ਡਿਊਲ ਸੰਬੰਧੀ ਅਤੇ ਇਸ ਦੀ ਮਹੱਤਤਾ ਸੰਬੰਧੀ ਮਾਪਿਆਂ ਨੂੰ ਜਾਣੂ ਕਰਵਾਇਆ ਜਾਣਾ ਚਾਹੀਦਾ ਹੈ। ਸਲਾਈਡਸ ਦੀ ਵਰਤੋਂ ਕਰਦੇ ਸਮੇਂ ਇਨ੍ਹਾਂ ਸਲਾਈਡਸ ਵਿੱਚ ਸ਼ਾਮਲ ਨੋਟਬੁੱਕ ਤੇ ਕੀਤੇ ਜਾਣ ਵਾਲੇ ਕੰਮ ਸੰਬੰਧੀ ਦੱਸਿਆ ਜਾਵੇਗਾ। ਏਅਰ ਇੰਡੀਆ ਦਾ ਡਾਟਾ ਲੀਕ, 45 ਲੱਖ ਯਾਤਰੀਆਂ ਦੀ ਕ੍ਰੈਡਿਟ ਕਾਰਡ ਸਮੇਤ ਕਈ ਜਾਣਕਾਰੀਆਂ ਚੋਰੀ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਏਅਰ ਇੰਡੀਆ ਸਮੇਤ ਗਲੋਬਲ ਏਅਰਲਾਈਨਸ ਕੰਪਨੀਆਂ ਤੇ ਇੱਕ ਵੱਡੇ ਸਾਈਬਰ ਅਟੈਕ ਵਿੱਚ 45 ਲੱਖ ਯੂਜ਼ਰਾਂ ਦਾ ਡਾਟਾ ਲੀਕ ਹੋ ਗਿਆ ਹੈ। ਪਾਸਪੋਰਟ, ਕ੍ਰੈਡਿਟ ਕਾਰਡ ਸਮੇਤ ਕਈ ਅਹਿਮ ਡਾਟਾ ਵਿੱਚ ਸੰਨ ਲਗਾ ਦਿੱਤੀ ਗਈ ਹੈ। ਜਿਨ੍ਹਾਂ ਏਅਰਲਾਈਨਸ ਕੰਪਨੀਆਂ ਤੇ ਇਹ ਸਾਈਬਰ ਅਟੈਕ ਹੋਇਆ ਉਹਨਾਂ ਵਿੱਚ ਮਲੇਸ਼ੀਆ ਏਅਰਲਾਈਨ, ਫਿਨਏਅਰ, ਸਿੰਗਾਪੁਰ ਏਅਰਲਾਈਨ ਅਤੇ ਕੈਥੇ ਪੈਸੇਫਿਕ ਵੀ ਸ਼ਾਮਲ ਹਨ। ਏਅਰ ਇੰਡੀਆ ਨੇ ਆਪਣੇ ਪ੍ਰਭਾਵਿਤ ਗਾਹਕਾਂ ਨੂੰ ਭੇਜੇ ਸੁਨੇਹੇ ਵਿੱਚ ਦੱਸਿਆ ਹੈ ਕਿ ਇਸ ਦੇ SITAPSS ਸਰਵਰ ਤੇ ਸਾਈਬਰ ਹਮਲਾ ਹੋਇਆ ਹੈ, ਜਿਸ ਵਿੱਚ ਗਾਹਕਾਂ ਦੀ ਵਿਅਕਤੀਗਤ ਜਾਣਕਾਰੀਆਂ ਨੂੰ ਸਟੋਰ ਅਤੇ ਪ੍ਰੋਸੈਸ ਕੀਤਾ ਜਾਂਦਾ ਹੈ। 26 ਅਗਸਤ 2011 ਤੋਂ 20 ਫਰਵਰੀ 2021 ਤੱਕ ਸਟੋਰ ਡਾਟਾ ਚੋਰੀ ਕੀਤਾ ਗਿਆ ਹੈ। ਸਾਈਬਰ ਹਮਲੇ ਵਿੱਚ ਗਾਹਕਾਂ ਦੇ ਨਾਮ, ਜਨਮ ਤਰੀਕ, ਫੋਨ ਨੰਬਰ, ਪਾਸਪੋਰਟ ਡਿਟੇਲਸ, ਟਿਕਟ ਦੀ ਜਾਣਕਾਰੀ, ਨੇਮੀ ਮੁਸਾਫਰਾਂ ਅਤੇ ਕ੍ਰੈਡਿਟ ਕਾਰਡ ਆਦਿ ਦਾ ਹਾਲ ਲੀਕ ਹੋਇਆ ਹੈ। ਏਅਰ ਇੰਡੀਆ ਨੇ ਕਿਹਾ ਹੈ ਕਿ ਕ੍ਰੈਡਿਟ ਕਾਰਡ ਦੇ CVV ਅਤੇ CVC ਨੰਬਰ ਇਸ ਸਰਵਰ ਵਿੱਚ ਸਟੋਰ ਨਹੀਂ ਕੀਤੇ ਗਏ ਸਨ।
ਸੁਪਰੀਮ ਕੋਰਟ ਵੱਲੋਂ ਕਾਰਪੋਰੇਟ ਨੂੰ ਵੱਡਾ ਝਟਕਾ। ਹੁਣ ਕਰਜ਼ਦਾਰਾਂ ਅਤੇ ਪ੍ਰਮੋਟਰਾਂ ਤੇ ਕਾਰਵਾਈ ਕਰ ਸਕਦਾ ਬੈਂਕ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕਾਰਪੋਰੇਟ ਜਗਤ ਨੂੰ ਸੁਪਰੀਮ ਕੋਰਟ ਤੋਂ ਵੱਡਾ ਝਟਕਾ ਲੱਗਾ ਹੈ। ਹੁਣ ਅਨਿਲ ਅੰਬਾਨੀ ਸਮੇਤ ਹੋਰ ਡਿਫਾਲਟਰਾਂ ਦੀਆਂ ਮੁਸ਼ਕਲਾਂ ਵਧਣ ਜਾ ਰਹੀਆਂ ਹਨ। ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਦੇ ਨੋਟੀਫਿਕੇਸ਼ਨ ਦੀ ਪੁਸ਼ਟੀ ਕੀਤੀ, ਜਿਸ ਨੇ ਬੈਂਕਾਂ ਤੇ ਵਿੱਤੀ ਸੰਸਥਾਵਾਂ ਨੂੰ ਡਿਫਾਲਟ ਕਾਰਪੋਰੇਟ ਦੇ ਕਰਜ਼ਦਾਰਾਂ ਅਤੇ ਪ੍ਰਮੋਟਰਾਂ ਵਿਰੁੱਧ ਕਾਰਵਾਈ ਕਰਨ ਦੀ ਤਾਕਤ ਦਿੱਤੀ। ਸੁਪਰੀਮ ਕੋਰਟ ਦੇ ਇਸ ਆਦੇਸ਼ ਨੇ ਕਰਜ਼ਾ ਦੇਣ ਵਾਲਿਆਂ ਲਈ ਕਾਰਪੋਰੇਟ ਇਨਸੋਲਵੈਂਸੀ ਰੈਜੋਲਿਊਸ਼ਨ ਪ੍ਰਕਿਰਿਆ ਦੀ ਸਮਾਪਤੀ ਤੋਂ ਬਾਅਦ ਵਿਅਕਤੀਗਤ ਗਰੰਟਰਾਂ ਤੋਂ ਬਾਕੀ ਕਰਜ਼ੇ ਵਾਪਸ ਲੈਣ ਦੇ ਤਰੀਕੇ ਨੂੰ ਸਾਫ਼ ਕਰ ਦਿੱਤਾ ਹੈ। ਦਰਅਸਲ ਕਰਜ਼ਾ ਲੈਣ ਵਾਲਾ ਆਪਣੇ ਦੋਸਤਾਂ ਜਾਂ ਨਜ਼ਦੀਕੀ ਰਿਸ਼ਤੇਦਾਰਾਂ ਨੂੰ ਗਰੰਟਰ ਬਣਾਉਂਦਾ ਹੈ। ਬੈਂਕਾਂ ਅਤੇ ਵਿੱਤੀ ਸੰਸਥਾਵਾਂ ਤੋਂ ਕਰਜ਼ਾ ਦੇਣ ਵੇਲੇ ਕਰਜ਼ਾ ਲੈਣ ਵਾਲੇ ਅਤੇ ਗਰੰਟੀ ਦੇਣ ਵਾਲੇ ਵਿਚਕਾਰ ਕੋਈ ਮਹੱਤਵਪੂਰਨ ਅੰਤਰ ਨਹੀਂ ਹੁੰਦਾ। ਸਿਰਫ ਫਰਕ ਇਹ ਹੈ ਕਿ EMI ਉਧਾਰ ਲੈਣ ਵਾਲੇ ਦੇ ਖਾਤੇ ਵਿੱਚੋਂ ਕਟੌਤੀ ਕੀਤੀ ਜਾਂਦੀ ਹੈ। ਜੇ ਕਰਜ਼ਾ ਲੈਣ ਵਾਲਾ ਵਿਅਕਤੀ ਸਮੇਂ ਸਿਰ ਕਿਸ਼ਤ ਵਾਪਸ ਨਹੀਂ ਕਰਦਾ ਤਾਂ ਨਿਸ਼ਚਿਤ ਸਮੇਂ ਬਾਅਦ ਬੈਂਕ ਗਰੰਟਰ ਨੂੰ ਫੜ ਲੈਂਦਾ ਹੈ। ਕੈਨੇਡਾ ਜਾਣ ਦੀ ਉਡੀਕ ਕਰ ਰਹੇ ਲੋਕਾਂ ਲਈ ਝਟਕਾ, ਉਡਾਣਾਂ ਤੇ ਰੋਕ ਵਧੀ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੈਨੇਡਾ ਨੇ ਭਾਰਤ ਤੇ ਪਾਕਿਸਤਾਨ ਤੋਂ ਆਉਣ ਵਾਲੀਆਂ ਯਾਤਰੀ ਉਡਾਣਾਂ ਤੇ ਪਾਬੰਦੀ ਅੱਗੇ ਹੋਰ 30 ਦਿਨਾਂ ਲਈ ਵਧਾ ਦਿੱਤੀ ਹੈ। ਹੁਣ ਤੁਹਾਨੂੰ ਕੈਨੇਡਾ ਦੀ ਉਡਾਣ ਭਰਨ ਲਈ ਮਹੀਨਾ ਕੁ ਹੋਰ ਇੰਤਜ਼ਾਰ ਕਰਨਾ ਹੋਵੇਗਾ। ਉੱਥੋਂ ਦੇ ਟਰਾਂਸਪੋਰਟ ਮੰਤਰੀ ਉਮਰ ਅਲਕਬਰਾ ਨੇ ਇੱਕ ਬਿਆਨ ਵਿੱਚ ਕਿਹਾ ਕਿ COVID-19 ਖਿਲਾਫ ਲੜਨ ਦੀ ਮੁਹਿੰਮ ਤਹਿਤ ਕੈਨੇਡਾ ਨੇ ਭਾਰਤ ਤੇ ਪਾਕਿਸਤਾਨ ਤੋਂ ਆਉਣ ਵਾਲੀਆਂ ਯਾਤਰੀ ਉਡਾਣਾਂ ਤੇ ਪਾਬੰਦੀ ਵਿੱਚ ਵਾਧਾ ਕਰਦਿਆਂ ਇਸ ਨੂੰ 21 ਜੂਨ ਤੱਕ ਕਰ ਦਿੱਤਾ ਹੈ। ਰਾਜੀਵ ਗਾਂਧੀ ਕਿਸਾਨ ਨਿਆਂ ਯੋਜਨਾ ਦੀ ਪਹਿਲੀ ਕਿਸ਼ਤ ਜਾਰੀ, ਕਿਸਾਨਾਂ ਦੇ ਖਾਤੇ ਵਿੱਚ ਆਏ 1500 ਕਰੋੜ ਰੁਪਏ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਸਾਬਕਾ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ ਸ਼ਹੀਦੀ ਦਿਵਸ ਦੇ ਮੌਕੇ ਤੇ ਛੱਤੀਸਗੜ੍ਹ ਦੇ ਮੁੱਖ ਮੰਤਰੀ ਭੁਪੇਸ਼ ਬਘੇਲ ਨੇ ਆਉਣ ਵਾਲੀ ਸਾਉਣੀ ਦੀ ਫਸਲ ਦੀ ਤਿਆਰੀ ਲਈ ਇਨਪੁੱਟ ਸਬਸਿਡੀ ਵਜੋਂ ਰਾਜ ਦੇ 22 ਲੱਖ ਕਿਸਾਨਾਂ ਨੂੰ ਆਪਣੇ ਖਾਤਿਆਂ ਵਿੱਚ 1500 ਕਰੋੜ ਰੁਪਏ ਦੀ ਰਾਸ਼ੀ ਆਨਲਾਈਨ ਤਬਦੀਲ ਕਰ ਦਿੱਤੀ। ਇਹ ਰਕਮ ਰਾਜੀਵ ਗਾਂਧੀ ਕਿਸਾਨ ਯੋਜਨਾ 2021 ਦੀ ਪਹਿਲੀ ਕਿਸ਼ਤ ਵਜੋਂ ਕਿਸਾਨਾਂ ਨੂੰ ਜਾਰੀ ਕੀਤੀ ਗਈ ਹੈ। ਇਸ ਯੋਜਨਾ ਤਹਿਤ ਰਾਜ ਦੇ ਕਿਸਾਨਾਂ ਨੂੰ ਇਨਪੁੱਟ ਸਹਾਇਤਾ ਵਜੋਂ 4 ਕਿਸ਼ਤਾਂ ਵਿੱਚ ਕੁੱਲ 5,597 ਕਰੋੜ ਰੁਪਏ ਦਿੱਤੇ ਜਾਣਗੇ। ਦੋਸਤੋ, ਜੇ ਤੁਹਾਨੂੰ ਇਹ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਿਓ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।